ਆ ਤੁਸੀਂ ਬੀਬੀਆਂ ਵੇਖਿਆ ਜਿਵੇਂ ਮਾਫ਼ੀ ਮੰਗਲਾ ਆਪਣੀਆਂ ਧੀਆਂ ਕੋਲੋਂ, ਕਿਰਪਾਨਾਂ ਘੱਟ ਹੋਣਗੀਆਂ ਅਤੇ ਗਿੱਟਿਆਂ ਦੇ ਧਾਗੇ ਵੱਧ ਹੋਣਗੇ। ਇਹ ਨਵੀਂ ਹੁਣਕਾਰ, ਜੇ ਕਿਰਪਾਨਾਂ ਘੱਟ ਅਤੇ ਕਾਲੇ ਰੰਗ ਦਾ ਧਾਗਾ ਵੱਧਾ ਹੋਵੇਗਾ ਵੀ ਨਜ਼ਰ ਨਹੀਂ ਲੱਗਦੀ, ਅਤੇ ਮੈਂ ਕਿਹਾ ਪਿੰਡੇ 'ਤੇ ਉਂਝ ਕਾਲਖੀ ਮੰਨ ਲਓ ਕਿਉਂਕਿ ਥਾਂ ਖੁੱਲ੍ਹਾ ਹੈ ਨਾ, ਕਿਹੋ ਜਿਹੀ ਸਿੱਖੀ ਹੈ। ਮੈਂ ਇਹ ਕਰਮ ਕਾਂਡ ਦੇ ਬਾਰੇ ਖਾਸ ਕਰਕੇ ਬੋਲਦਾ, ਮੇਰੀ ਕਥਾ ਦਾ ਵਿਸ਼ਾ ਹੁੰਦਾ ਹੈ। ਸਾਡੇ ਰਹਿਤ ਖੜੇ, ਜਿਹੜੇ ਰਹਿਤ ਮਰਿਆਦਾ ਦੇ ਖੜੇ ਨੇ, ਉੱਥੇ ਲਿਖਿਆ ਸਿੱਖ ਹੋਏ ਗਣਤਾਗਾ ਮੇਲੇ, ਚੌਪਟਬਾਜੀ ਗਣਕਾ ਖੇਲੇ, ਸਹਿਜ ਅਨੁਸਵਾਨ ਖੇਲੇ। ਸਿੱਖ ਦਾ ਪੋਹ ਧੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ, ਉਹ 1000 ਕੁੱਤੇ ਦੀ ਜੂਨ ਭੋਗੇਗਾ। ਸਾਨੂੰ ਕਿਰਪਾਨ ਵੀ ਭਾਰੀ, ਕਸ਼ਹਿਰਾ ਵੀ ਭਾਰਾ, ਪਰ ਧਾਗੇ ਵੱਧੇ ਹੋਏ ਨੇ। ਧਾਗੇ ਕਿਹਨਾਂ ਨੂੰ ਵੱਢਦੇ ਨੇ? ਮੈਂ ਇਹ ਬਹੁਤ ਬਿਨਾਂ ਬੋਲਿਆ ਭਰਿਆ ਹੋਵੇਗਾ। ਮੇਰੇ ਪਿੰਡ ਸਾਂਸੀ ਬੜੀ ਨੇ ਸਾਡੇ ਭਰਾ, ਹੁਣ ਸਾਰੇ ਅੰਮ੍ਰਿਤਧਾਰੀ ਦੇ, ਉਹਨਾਂ ਦੀਆਂ ਭੇਡਾਂ ਬੜੀਆਂ ਹੁੰਦੀਆਂ ਸਨ ਅਤੇ ਨਾ ਵੀ ਉਹਨਾਂ ਦੇ ਉਹੋ ਜਿਹੇ। ਇੱਕ ਲੰਡੂ ਹੁੰਦਾ ਸੀ ਅਤੇ ਮੈਂ ਉਹਨੂੰ ਆਖਿਆ, ਚਾਚਾ ਆਹ 3-4 ਰੰਗ ਲਾਏ ਭੇਡਾਂ ਨੂੰ ਕੀ ਗੱਲ ਹੈ? ਉਹਦਾ ਨਾਂ ਹੀ ਲੰਡੂ ਸੀ। ਅਤੇ ਮੈਨੂੰ ਕਹਿੰਦਾ, ਪੁੱਤਰਾ ਜਿਹੜੀਆਂ ਲਾਲ ਰੰਗ ਵਾਲੀਆਂ ਭੇਡਾਂ ਨੇ ਇਹ ਮੇਰੀਆਂ ਨੇ, ਅਤੇ ਜਿਹੜੀਆਂ ਉਹ ਪੀਲੇ ਵਾਲੀਆਂ ਨੇ ਉਹ ਗਰੀਬੂ ਦੀਆਂ ਨੇ, ਅਤੇ ਜਿਹੜੀਆਂ ਦੂਜੀਆਂ ਨੇ ਹਰੀਆਂ ਉਹ ਚੂਚੂ ਦੀਆਂ ਨੇ। ਇਹ ਉਹਦੀ ਬੋਲੀ ਹੈ। ਮੇਰੇ ਪਿੰਡ ਦੇ ਉਹ ਪਤਾ ਨਹੀਂ ਚੜ੍ਹਾਈ ਕਰ ਗਿਆ ਹੋਵੇ, ਮੈਂ ਬੱਚਾ ਸਾਂ ਅਤੇ ਮੈਂ ਪੁੱਛਿਆ ਵੀ ਇਹ ਚਾਚਾ ਕਿਉਂ ਰੰਗ ਲਾਏ ਨੇ? ਉਹ ਕਹਿਣ ਲੱਗਾ, ਪੁੱਤ ਵੱਖ ਵੱਖ ਨਿਸ਼ਾਨੀਆਂ ਨੇ, ਜਿਹੜੀਆਂ ਤਾਗਿਆਂ ਵਾਲੀਆਂ ਨੇ ਨਾ ਇਹ ਕਬਰਾਂ ਵਾਲਿਆਂ ਬਾਬਿਆਂ ਦੀਆਂ ਚੇਲੀਆਂ ਨੇ, ਜਿਹੜਾ ਗੁਰੂ ਕਾ ਹੈ ਉਹ ਕਿਰਪਾਨ ਪਾਏਗਾ। ਕਿਰਪਾਨ ਦੀ ਇੰਪੋਰਟੈਂਸ ਕਿਵੇਂ ਆਪਣੇ ਕੋਲੋਂ ਨਹੀਂ ਕਹਿਣਾ। ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ, ਗੁਰੂ ਦੀ ਕਿਰਪਾਨ ਪਾਉਣ ਨਾਲ ਗੁਰਮੁਖਾ ਤੇਰੇ ਕਰੋੜ ਪਾਪ ਲੈ ਜਾਣਗੇ। ਆਪਾਂ ਕਿਰਪਾਨ ਲਾ ਦਿੱਤੀ ਅਤੇ ਹੁਣ ਇੱਕ ਨਵਾਂ ਕੰਮ ਚੱਲਿਆ ਜੀ। ਮੰਜੀ ਸਾਹਿਬ ਦੀ ਗੱਲ, ਇੱਕ ਨੌਜਵਾਨ ਆਇਆ ਅਤੇ ਬੜਾ ਉਹਦਾ ਪਰਸਨੈਲਿਟੀ, ਅਤੇ ਮੈਂ ਕਿਹਾ ਵੀ ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ, ਬਾਬਾ ਜੀ ਛਕਿਆ, ਮੈਂ ਕਿਹਾ ਕਿਰਪਾਨ ਹੈ ਨਹੀਂ। ਕਹਿੰਦਾ, ਬਾਬਾ ਜੀ 1.5 ਇੰਚੀ ਮੈਂ ਜੋੜੇ ਨਾਲ ਵਧੀ, ਅਤੇ ਮੈਂ ਕਿਹਾ 2.5 ਇੰਚ ਕਛਹਿਰਾ ਵੀ ਟੰਗ ਲਾ, ਵੀ ਜੇ ਤੂੰ 1.5 ਇੰਚ। ਇਹ ਮੰਜੀ ਸਾਹਿਬ ਦੀ ਗੱਲ ਜੇ, ਹੁਣ ਦੱਸੋ ਵੀ 1.5 ਇੰਚ ਦੀ ਕਿਰਪਾਨ ਰੱਖਿਆ ਕਰੇਗੀ? ਤੁਹਾਡੇ ਇਲਾਕੇ ਦੀ ਗੱਲ ਜੇ, ਮੈਨੂੰ ਆਪਣੇ ਚਾਚੇ ਦੀ ਗੱਲ ਚੇਤੇ ਆ ਗਈ, ਇੱਥੇ ਗੜ੍ਹਦੀ ਵਾਲੇ ਖਾਲਸਾ ਕਾਲਜ ਹੈ ਨਾ, ਉਸ ਕਾਲ ਦੀ ਵਾਪਰੀ ਘਟਨਾ। ਸਾਂਝੀ ਨੇ ਲੈਕਚਰ ਕੀਤਾ ਚਾਚਾ ਜੀ ਨੇ, ਅਤੇ ਮੈਂ ਪਹਿਲਾਂ ਕੀਤਾ ਨੁਕਤਾ ਚੀਨੀ ਵਾਲੀ ਥਾਂ 'ਤੇ ਮਿਲ ਜਾਂਦੇ ਨੇ ਸੰਤਾਂ ਤੋਂ ਬਾਅਦ। ਉਹਨੇ ਫੋਨ ਫੜਿਆ ਅਤੇ ਮਾਈਕ ਫੜਿਆ ਅਤੇ ਕਹਿੰਦਾ, ਬਾਬਾ ਜੀ ਉਹ ਪੁਰਾਣੀਆਂ ਗੱਲਾਂ ਛੱਡੋ, ਹੁਣ ਨਹੀਂ ਕਿਰਪਾਨਾਂ ਦੀ ਲੋੜ, ਹੁਣ ਟੈਂਕ ਨੇ, ਹੁਣ ਜਹਾਜ਼ ਨੇ। ਅਤੇ ਉਹਦੇ ਕਹਿਣ ਲੱਗੇ, ਉਹ ਸੈਕਟਰੀ ਨੂੰ ਕਹਿਣ ਲੱਗੇ, ਹੁਣ ਮੈਨੂੰ ਮਤ ਲਵਾਉਣ ਦੇ। ਕਹਿਣ ਲੱਗੇ, ਪ੍ਰੋਫੈਸਰ ਸਾਹਿਬ ਤੁਸੀਂ ਬਾਜ਼ਾਰ ਵਿੱਚ ਤੁਰੇ ਜਾ ਰਹੇ ਹੋ ਅਤੇ ਕੋਈ ਗੰਦਾ ਮਨੁੱਖ ਤੁਹਾਡੀ ਭੈਣ ਜਾਂ ਤੁਹਾਡੀ ਧੀ ਨਾਲ ਮਾੜੀ ਹਰਕਤ ਕਰਦਾ, ਅਤੇ ਉਹ ਇੰਦਰਾ ਨੂੰ ਫੋਨ ਕਰੋਗੇ ਵੀ ਉੱਥੋਂ ਜਹਾਜ਼ ਭੇਜ ਜਾਂ ਟੈਂਕ ਭੇਜ, ਜਿਹੜੀ ਤੂੰ ਗੱਲ ਪਿਸਤੌਲ ਦੀ ਕੀਤੀ ਹੈ, ਪਿਸਤੌਲ 'ਚ ਗੋਲੀ ਫਸ ਗਈ ਅਤੇ ਗੁਰਮੁਖ ਜਵਾਨੀ ਦੀ ਨਹੀਂ। ਯਾਦ ਰੱਖਿਆ ਜੇ, ਕਿਰਪਾਨ ਹੋਵੇ ਤਾਂ ਬੰਦੇ ਦੇ ਅੰਦਰ ਜੁਰਤ ਹੋਵੇ ਤਾਂ ਗੱਲ ਬਣੇਗੀ। ਮੈਂ ਇਹਨਾਂ ਅੱਖਾਂ ਨਾਲ ਖੇਮ ਕਰਨ ਆਪਣੇ ਹੱਡ ਬੀਤੀ ਸੁਣਾਉਣ ਲੱਗਾ। ਹਰਦੀਪ ਸਿੰਘ ਮਾਸਟਰ ਸੀ ਉੱਥੇ, ਇੱਕ ਉਹਦੇ ਸ਼ਰੀਕ ਉਹਨੂੰ ਪੈ ਗਏ, ਇਹ ਅੱਖੀਂ ਵੀ ਘਟਨਾ ਦੁਪਹਿਰ ਦੇ ਟਾਈਮ ਦੀ। ਉੱਥੇ ਢਾਬਾ ਸੀ, ਇੱਕ ਉਹਨੂੰ ਬੰਦੇ ਪੈ ਗਏ ਅਤੇ ਮੰਜੇ ਥੱਲੇ ਵੜ ਗਿਆ।
ਗਾਤਰੇ ਪਸਤੌਲ ਉਹਦੇ ਰੌਲਾ ਪੈ ਗਿਆ। ਜਿਹੜੇ ਆਏ ਸਾਨੂੰ ਭੱਜ ਗਏ ਤੇ ਉਹ ਬੰਦੇ ਕਹਿਣ ਲੱਗੇ ਵੀ ਮਾਸਟਰ ਜੀ ਤੁਹਾਡੇ ਕੋਲ ਪਸਤੌਲ ਸੀ, ਕਹਿੰਦਾ ਸੀ ਮੈਂ ਡਰਦਾ ਸਾਂ ਕਿਤੇ ਖੋਹ ਕੇ ਨਾ ਲੈ ਜਾਣ। ਦੱਸੋ ਉਸ ਪਸਤੌਲ ਦੀ ਕੀ ਮਾਨਤਾ ਹੈ? ਇਹ ਮੈਂ ਕਿਤਾਬ 'ਚ ਨਹੀਂ ਜੇ ਪੜ੍ਹਿਆ, ਨਾਵਲ 'ਚ ਨਹੀਂ ਪੜ੍ਹਿਆ, ਇਹ ਮੇਰੇ ਪਿੰਡਾਂ ਦੀ ਵਾਪਰੀ ਘਟਨਾ। ਮੈਂ ਤੁਹਾਨੂੰ ਉਹਦਾ ਪਿਓ ਦਾਦੇ ਦਾ ਨਾਂ ਦੱਸ ਸਕਦਾ। ਔਰ ਉਹ ਬੰਦਾ ਮੁੜ ਕੇ ਕੁਝ ਸਮੇਂ ਤੋਂ ਬਾਅਦ ਕਤਲ ਹੋਇਆ ਕਿਉਂਕਿ ਉਹ ਕਮਜ਼ੋਰ ਸੀ। ਇਸ ਕਰਕੇ ਗੁਰਮੁਖੋ ਭਾਈ ਗੁਰਦਾਸ ਕਹਿੰਦਾ ਇੱਕ ਤਾਂ ਸਬਰ ਹੋਵੇ, ਇੱਕ ਸਿਦਕ ਹੋਵੇ, ਦੂਜਾ ਭਰਮ ਤੇ ਭਉ ਨਾ ਹੋਵੇ। ਅਸੀਂ ਘਰੋਂ ਤੁਰਨ ਲੱਗਦੇ ਹਾਂ ਤੇ ਬੱਚੇ ਨੇ ਛੇਕ ਮਾਰੀ, ਕਹਿੰਦਾ ਦੇ ਮੂੰਹ ਤੇ ਵੱਟ ਕੇ ਚਪੇੜ ਮਾਰ, ਮੇਰਾ ਕੰਮ ਨਹੀਂ ਹੋਣਾ, ਬੇੜਾ ਗਰਕ ਹੋ ਜੇ, ਛੇਕ ਮਾਰ ਦਿੱਤੀ ਹੈ। ਕਿਹੋ ਜਿਹੀ ਸਿੱਖੀ ਹੈ? ਸਗਨ ਅਬ ਸਗਨ ਤਿਸ ਕੋ ਲੱਗੇ ਜੇ ਚੀਤ ਨਾ ਆਵੇ, ਜਿਹੜੇ ਵਹਿਗੁਰੂ ਨੇ ਭੁੱਲ ਗਏ ਇਹ ਸਗਨ ਤੇ ਅਪਸਗਨ ਉਹਨਾਂ ਨੂੰ ਨੇ ਜਿਹਨਾਂ ਨੂੰ ਚੇਤੇ ਉਹਨਾਂ ਨੂੰ ਨਹੀਂ ਜੇ ਲੱਗਦੇ। ਮੈਂ ਗੱਡੀ ਜਦੋਂ ਵੀ ਬਹਿੰਦਾ, ਮੈਂ ਹੁਣ ਬਹਿਣ ਲੱਗਿਆ ਪੜ੍ਹਨਾ, ਮੈਂ ਆਪਣੇ ਪਿੰਡੋਂ ਅੰਮ੍ਰਿਤਸਰ ਆਇਆ, ਮੈਂ ਉੱਥੋਂ ਹੀ ਪੜ੍ਹਿਆ, ਅੰਮ੍ਰਿਤਸਰੋਂ ਤੁਰਨ ਲੱਗਿਆ ਵੀ ਪੜ੍ਹਿਆ। ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰਗ ਕੂਤੇ, ਬਿਘਨਾ ਕੋਊ ਲਾਗਤਾ ਪ੍ਰਭ ਪੈ ਅਰਦਾਸ। ਅਸੀਂ ਗੁਰੂ ਦੀ ਅਰਦਾਸ ਛੱਡ ਕੇ ਭਰਮਾਂ ਤੇ ਭੈ ਵਿੱਚ ਪੈ